ਉਹਨਾਂ ਦੇ ਬੰਦੇ ਆਏ ਉਹਨਾਂ ਨੇ ਆਪਣੇ ਫੋਨ ਤੋਂ ਗੱਲ ਕਰਾਈ ਔਰ ਉਹਦਿਆਂ ਦੀ ਗੱਲ ਕੀਤੀ ਟਿਕਟ ਦੇਣ ਦੀ ਗੱਲ ਕੀਤੀ ਕਿ ਆਓ ਤੁਹਾਨੂੰ ਇਹਨੇ ਕਰੋੜਾਂ ਰੁਪਏ ਦਿੰਨੇ ਆ ਤੁਸੀਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੁਸੀਂ ਕਾਂਗਰਸ ਜੁਆਇਨ ਕਰੋ ਪਰ ਅਸੀਂ ਉਹਨਾਂ ਲਾਲਚ ਦੇ ਵਿੱਚ ਨਹੀਂ ਆਏ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਦੇ ਧਿਆਨ ਦੇ ਵਿੱਚ ਇਸ ਗੱਲ ਨੂੰ ਲੈ ਕੇ ਆਇਆ ਕੱਲ ਇੱਕ ਸਾਡੇ ਸਾਥੀ ਉਮੀਦਵਾਰ ਸੀ ਜੋ ਫਿਰੋਜ਼ਪੁਰ ਦਿਹਾਤੀ ਤੋਂ ਆਸ਼ੂ ਬੰਗੜ ਜੀ ਉਹਨਾਂ ਨੂੰ ਉਹ ਉੱਥੇ ਡਰਾ ਧਮਕਾ ਕੇ ਉਹ ਲੈ ਕੇ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ 'ਤੇ ਅਸੀਂ ਸਭ ਤੋਂ ਪਹਿਲਾਂ ਬੱਲੂਆਣੇ ਹਲਕੇ ਦੇ ਵਿੱਚ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਲੈ ਕੇ ਆਵਾਂਗੇ ਬੱਲੂਆਣੇ ਨੂੰ ਅਲੱਗ ਹਲਕੇ ਦਾ ਅਸੀਂ ਦਰਜਾ ਦਵਾਵਾਂਗੇ ਗੱਲ ਕਰਦੇ ਹਾਂ ਹਲਕਾ ਬੱਲੂਆਣਾ ਤੋਂ ਹਲਕਾ ਬੱਲੂਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਮਨਦੀਪ ਸਿੰਘ ਮੁਸਾਫਰ ਗੋਲਡੀ ਦੇ ਨਾਲ ਏਵਨ ਪੰਜਾਬੀ ਚੈਨਲ ਨੇ ਖਾਸ ਗੱਲਬਾਤ ਕੀਤੀ ਹੈ ਔਰ ਬੀਤੀ ਦਿਨੀ ਸੀਐਮ ਪੰਜਾਬ ਚਰਨਜੀਤ ਸਿੰਘ ਚੰਨੀ ਵੱਲੋਂ ਫੋਨ ਤੇ ਖਰੀਦਣ ਬਾਰੇ ਕੀਤੇ ਨੇ ਉਹਨਾਂ ਨੇ ਬਹੁਤ ਵੱਡੇ ਖੁਲਾਸੇ ਔਰ ਨਵਜੋਤ ਸਿੰਘ ਸਿੱਧੂ ਬਾਰੇ ਵੀ ਉਹ ਕੀ ਬੋਲ ਰਹੇ ਨੇ ਆਓ ਸੁਣਦੇ ਹਾਂ ਪੂਰੀ ਦੀ ਪੂਰੀ ਇੰਟਰਵਿਊ ਇਹਨਾਂ ਨਾਲ ਖਾਸ ਗੱਲਬਾਤ ਕੀਤੀ ਹੈ ਸਾਡੇ ਮੰਡੀ ਅਰਨਾਵਾਲੀ ਤੋਂ ਪੱਤਰਕਾਰ ਸੁਖਦੀਪ ਸਿੰਘ ਕੁੜਿਆਣਾ ਨੇ ਅਸੀਂ ਪਹੁੰਚੇ ਹਲਕਾ ਬੱਲੂਆਣਾ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਉੱਥੋਂ ਦੇ ਉਮੀਦਵਾਰ ਆ ਅਮਨਦੀਪ ਸਿੰਘ ਮੁਸਾਫਰ ਗੱਲਬਾਤ ਕਰਦੇ ਆ ਉਹਨਾਂ ਨਾਲ ਮੁਸਾਫਰ ਸਾਹਿਬ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ ਪਹਿਲਾਂ ਆਪਾਂ ਗੱਲ ਕਰਦੇ ਹਾਂ ਤੁਹਾਡੀ ਜੀਵਨੀ ਬਾਰੇ ਮੁਸਾਫਰ ਸਾਹਿਬ ਤੁਸੀਂ ਕਿੰਨੇ ਪੜ੍ਹੇ ਹੋ ਅਤੇ ਤੁਹਾਡਾ ਮੁੱਖ ਕਿੱਤਾ ਕੀ ਹੈ ਪਰਿਵਾਰ ਵਿੱਚ ਕੌਣ ਕੌਣ ਹੈ ਮੈਂ ਬਿਜ਼ਨਸਮੈਨ ਹਾਂ ਜੀ ਮੈਂ ਆਪਣੀ ਗ੍ਰੈਜੂਏਸ਼ਨ ਵਿੱਚ ਛੱਡ ਕੇ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ ਸੀ ਔਰ ਮੇਰੀ ਫਾਜ਼ਿਲਕਾ 'ਚ ਗੈਸ ਏਜੰਸੀ ਹੈ ਔਰ ਉੱਥੇ ਆਪਣਾ ਬਿਜ਼ਨਸ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਹਾਂ ਆਪਾਂ ਗੱਲ ਕਰੀਏ ਸ਼ੁਰੂ ਤੋਂ ਗੈਸ ਏਜੰਸੀ ਤੋਂ ਬੀਤੇ ਦਿਨੀ ਇੱਕ ਸੋਸ਼ਲ ਮੀਡੀਆ 'ਤੇ ਇੱਕ ਤੁਹਾਡੀਆਂ ਆਡੀਓ ਵੀਡੀਓ ਬਹੁਤ ਵਾਇਰਲ ਹੋ ਗਈਆਂ ਸੀਗੀਆਂ ਜਿਹੜੇ ਤੁਹਾਡੇ ਉੱਥੋਂ ਦੇ ਸਾਬਕਾ ਜਿਹੜੇ ਪ੍ਰਧਾਨ ਹੋ ਚੁੱਕੇ ਆ ਹੁਣ ਖਾਲਸਾ ਜੀ ਉਹਨਾਂ ਨੇ ਤੁਹਾਡੇ 'ਤੇ ਬੜੇ ਐਲੀਗੇਸ਼ਨ ਲਾਏ ਸੀ ਉਹਦੇ ਬਾਰੇ ਤੁਸੀਂ ਕੀ ਕਹੋ ਦੇਖੋ ਉਹਨਾਂ ਦਾ ਕੰਮ ਸਾਰਾ ਐਲੀਗੇਸ਼ਨ ਲਗਾਉਣਾ ਹੀ ਹੈ ਉਹ ਪਹਿਲਾਂ ਸਮਰਵੀਰ ਸਿੱਧੂ 'ਤੇ ਵੀ ਐਲੀਗੇਸ਼ਨ ਲਾਉਂਦੇ ਰਹੇ ਹੈ ਕਿ ਉਹਦੀ ਫੋਰਚੂਨਰ ਗੱਡੀ ਦੇ ਕੇ ਟਿਕਟ ਹਲਕਾ ਇੰਚਾਰਜ ਲਈ ਹੈ ਟਿਕਟ ਲਈ ਹੈ ਅੱਜ ਉੱਥੇ ਟਿਕਟ ਉਹ ਨਰਿੰਦਰ ਸੋਨਾ ਜੀ ਨੂੰ ਮਿਲ ਗਈ ਤਾਂ ਉਹ ਫੋਰਚੂਨਰ ਕਿੱਥੇ ਗਈ ਉਹ ਸਿਰਫ ਉਹਨਾਂ ਦਾ ਕੰਮ ਹੈ ਐਲੀਗੇਸ਼ਨ ਲਗਾਉਣਾ ਐਲੀਗੇਸ਼ਨ 'ਤੇ ਐਲੀਗੇਸ਼ਨ ਲਗਾਈ ਜਾ ਰਹੇ ਆ ਬਾਕੀ ਜਿਹੜੀ ਉਹ ਤੁਸੀਂ ਗੱਲ ਕਰ ਰਹੇ ਹੋ ਆਡੀਓ ਵੀਡੀਓ ਦੀ ਉਹ ਸਾਰਿਆਂ ਨੇ ਆਡੀਓ ਸੁਣੀਆਂ ਨੇ ਉਹਦੇ ਵਿੱਚ ਸਾਰੀ ਉਹਨਾਂ ਦੀ ਮੈਨੂਪਲੇਸ਼ਨ ਸਾਹਮਣੇ ਆ ਰਹੀ ਹੈ ਉਹ ਇੱਕ ਸਾਜਿਸ਼ ਦੇ ਤਹਿਤ ਉਹਨਾਂ ਨੇ ਉੱਥੇ ਕੰਮ ਕੀਤਾ ਸੀ ਮੁਸਾਫਰ ਸਾਹਿਬ ਗੱਲ ਕਰੀਏ ਆਪਾਂ ਹਲਕਾ ਬੱਲੂਆਣੇ ਵਿੱਚ ਪਿਛਲੇ ਜਿਹੜੇ ਵਿਧਾਇਕ ਹੈਗੇ ਆ ਮੌਜੂਦਾ ਵਿਧਾਇਕ ਆ ਨੱਥੂ ਰਾਮ ਜੀ ਉਹ ਕਹਿ ਰਿਹਾ ਸੀ ਹਲਕੇ ਵਿੱਚ ਬਹੁਤ ਜ਼ਿਆਦਾ ਵਿਕਾਸ ਕੀਤਾ ਕਿਵੇਂ ਦੇਖਦੇ ਹੋ ਜੀ ਦੇਖੋ ਵਿਕਾਸ ਬੱਲੂਆਣੇ ਹਲਕੇ ਦੇ ਵਿੱਚ ਬਿਲਕੁਲ ਵੀ ਨਹੀਂ ਹੋਇਆ ਹਲਕਾ ਅੱਜ ਵੀ ਉੱਥੇ ਖੜ੍ਹਾ ਜਿੱਥੇ 75 ਸਾਲ ਪਹਿਲਾਂ ਖੜ੍ਹਾ ਸੀ ਅੱਜ ਵੀ ਉਹੀ ਮੰਗਾਂ ਨੇ ਪਾਣੀ ਪੀਣ ਵਾਲੇ ਪਾਣੀ ਦੀ ਇੱਥੇ ਪ੍ਰੋਬਲਮ ਹੈ ਹਸਪਤਾਲ ਨਹੀਂ ਹੈ ਸਕੂਲ ਅਪਗ੍ਰੇਡ ਨਹੀਂ ਹੈ ਸਿਰਫ ਆ ਲੋਕਿੰਗ ਟੈਲਾਂ ਲੱਗ ਗਈਆਂ ਨੇ ਹੋਰ ਕੋਈ ਕੰਮ ਹੀ ਨਹੀਂ ਹੋਇਆ ਗੱਲ ਕਰੀਏ ਬੱਲੂਆਣੇ ਦੀ ਉਹਨਾਂ ਦੇ ਬਹੁਤ ਭਾਸ਼ਣਾਂ ਸੁਣਿਆ ਸੀ ਕਰੋੜਾਂ ਰੁਪਈਏ ਇੱਥੇ ਖਰਚ ਕਰਤੇ ਆ ਬਹੁਤ ਅਸੀਂ ਵਿਕਾਸ ਕਰਾਇਆ ਤੁਸੀਂ ਕਹਿ ਰਹੇ ਹੋ ਵੀ ਇੱਥੇ ਕੁਛ ਵੀ ਨਹੀਂ ਲੱਗਿਆ ਉਸ ਤੋਂ ਬਾਅਦ ਇੱਕ ਹਰਸਿਮਰਤ ਕੌਰ ਬੀਬਾ ਦਾ ਇੱਕ ਬਿਆਨ ਆਇਆ ਸੀ ਵੀ ਅਸੀਂ ਜਦੋਂ ਸਾਡੀ ਸਰਕਾਰ ਸੀ ਉਸ ਟਾਈਮ ਅਸੀਂ ਬਹੁਤ ਵਿਕਾਸ ਕਰਾਇਆ ਖਾਲੇ ਬਣਾਏ ਸੜਕਾਂ ਬਣਾਈਆਂ ਗਲੀਆਂ ਬਣਾਈਆਂ ਕਿਵੇਂ ਦੇਖਦੇ ਹੋ ਦੇਖੋ ਜਿਹੜੀ ਗੱਲ ਉਹ ਕਰਦੇ ਹੋ ਸਿਰਫ ਕਾਗਜ਼ਾਂ 'ਚ ਵਿਕਾਸ ਹੀ ਕਰਦੇ ਆ ਮੈਂ ਇੱਕ ਗੱਲ ਕਹਿੰਦਾ ਕਿ ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋ ਗਏ ਆ ਪਰ ਬੱਲੂਆਣਾ ਹਲਕਾ ਅੱਜ ਵੀ ਅਬੋਹਰ ਦਾ ਗੁਲਾਮ ਹੈ ਬੱਲੂਆਣੇ ਹਲਕੇ ਦੇ ਲੋਕ ਗੁਲਾਮੀ ਦੇ ਹੇਠ ਜੀ ਰਹੇ ਨੇ ਔਰ ਸਾਡੇ ਕੋਲ ਅੱਜ ਤੱਕ ਇੱਕ ਵੀ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਹੈ ਸਾਡੇ ਬੱਲੂਆਣੇ ਹਲਕੇ 'ਚ ਉਨੀਆਂ ਹੀ ਵੋਟਾਂ ਜਿੰਨੀਆਂ ਪੰਜਾਬ ਦੇ 116 ਵਿਧਾਨ ਸਭਾ ਹਲਕੇ ਦੇ ਵਿੱਚ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ 'ਤੇ ਅਸੀਂ ਸਭ ਤੋਂ ਪਹਿਲਾਂ ਬੱਲੂਆਣੇ ਹਲਕੇ ਦੇ ਵਿੱਚ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਲੈ ਕੇ ਆਵਾਂਗੇ ਬੱਲੂਆਣੇ ਨੂੰ ਅਲੱਗ ਹਲਕੇ ਦਾ ਅਸੀਂ ਦਰਜਾ ਦਵਾਵਾਂਗੇ ਇੱਕ ਪਿਛਲੇ ਦਿਨੀ ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਬਹੁਤ ਹੀ ਚੱਲ ਰਹੀ ਹੈ ਵੀ ਤੁਹਾਨੂੰ ਚੰਨੀ ਸਾਹਿਬ ਦਾ ਫੋਨ ਆਉਂਦਾ ਤੁਹਾਨੂੰ ਪਾਰਟੀ ਜੁਆਇਨ ਕਰਨ ਵਾਸਤੇ ਕਹਿੰਦਾ ਕੀ ਸੀਗਾ ਜੀ ਉਹ ਕਿੰਨਾ ਤੁਹਾਨੂੰ ਲਾਲਚ ਦਿੱਤਾ ਗਿਆ ਦੇਖੋ ਉਹ ਉਹਨਾਂ ਦੇ ਬੰਦੇ ਆਏ ਉਹਨਾਂ ਨੇ ਆਪਣੇ ਫੋਨ ਤੋਂ ਗੱਲ ਕਰਾਈ ਔਰ ਅਹੁਦਿਆਂ ਦੀ ਗੱਲ ਕੀਤੀ ਟਿਕਟ ਦੇਣ ਦੀ ਗੱਲ ਕੀਤੀ ਕਿ ਆਓ ਤੁਹਾਨੂੰ ਇੰਨੇ ਕਰੋੜਾਂ ਰੁਪਏ ਦਿੰਨੇ ਆ ਤੁਸੀਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੁਸੀਂ ਕਾਂਗਰਸ ਜੁਆਇਨ ਕਰੋ ਪਰ ਅਸੀਂ ਉਹਨਾਂ ਲਾਲਚ ਦੇ ਵਿੱਚ ਨਹੀਂ ਆਏ ਮੈਂ ਆਪਣੀ ਸੀਨੀਅਰ ਲੀਡਰਸ਼ਿਪ ਦੇ ਧਿਆਨ ਦੇ ਵਿੱਚ ਇਸ ਗੱਲ ਨੂੰ ਲੈ ਕੇ ਆਇਆ ਔਰ ਮੈਂ ਕੱਲ੍ਹ ਪ੍ਰੈਸ ਕਾਨਫਰੰਸ ਵੀ ਕੀਤੀ ਬਠਿੰਡੇ ਜਾ ਕੇ ਔਰ ਤੁਸੀਂ ਦੇਖੋ ਕੱਲ੍ਹ ਇੱਕ ਸਾਡੇ ਸਾਥੀ ਉਮੀਦਵਾਰ ਸੀ ਜੋ ਫਿਰੋਜ਼ਪੁਰ ਦਿਹਾਤੀ ਤੋਂ ਆਸ਼ੂ ਬੰਗੜ ਜੀ ਉਹਨਾਂ ਨੂੰ ਉਹ ਉੱਥੇ ਡਰਾ ਧਮਕਾ ਕੇ ਉਹ ਲੈ ਕੇ ਗਏ ਆ ਕੱਲ੍ਹ ਜਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਉੱਥੇ ਪ੍ਰੈਸ ਕਾਨਫਰੰਸ ਕਰ ਰਹੇ ਸੀ ਉੱਥੇ ਚੁਟਕਲੇ ਸੁਣਾ ਰਹੇ ਸੀ ਤਾਂ ਸਾਰੇ ਜਣੇ ਉੱਥੇ ਹੱਸ ਰਹੇ ਸੀ ਅਗਰ ਕੋਈ ਹੱਸ ਨਹੀਂ ਰਿਹਾ ਸੀ ਤਾਂ ਉਹ ਆਸ਼ੂ ਬੰਗੜ ਸੀ ਜਿਹੜਾ ਹੱਸ ਨਹੀਂ ਰਿਹਾ ਸੀ
ਇੱਥੋਂ ਸਾਫ਼ ਪਤਾ ਲੱਗਦਾ ਕਿ ਉਹਨੂੰ ਡਰਾ ਧਮਕਾ ਕੇ ਕਾਂਗਰਸ ਪਾਰਟੀ ਵਾਲੇ ਆਪਣੇ ਨਾਲ ਲੈ ਕੇ ਗਏ। ਇੱਕ ਹੀ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਆ ਸੁਖਬੀਰ ਸਿੰਘ ਬਾਦਲ, ਉਹ ਰਾਘਵ ਚੱਡਾ ਜੀ ਦੇ ਐਲੀਗੇਸ਼ਨ ਕਰ ਰਿਹਾ ਕਿ ਉਹ ਟਿਕਟਾਂ ਵੇਚ ਰਿਹਾ ਮੁੱਲ, ਤੁਸੀਂ ਕਿੰਨੇ ਦੀ ਟਿਕਟ ਖਰੀਦੀ ਹੈ ਬੱਲੂਆਣੇ? ਦੇਖੋ ਮੈਂ ਇੱਕ ਗੱਲ ਕਹਿਣਾ ਪਿਆ, ਆ ਅਬੋਹਰ ਦੇ ਵਿੱਚ ਦੀਪ ਕੰਬੋਜ ਜੀ ਨੂੰ ਟਿਕਟ ਦਿੱਤੀ ਹੈ, ਡੇਢ ਕਿੱਲਾ ਪੈਲੀ ਆਉਣ ਦੀ, ਉਹਦੇ ਕੋਲ ਕੀ ਪੈਸੇ ਦੇ ਕੇ ਟਿਕਟ ਲੈ ਕੇ ਆਇਆ? ਇਹ ਕੰਮ ਦੇ ਆਧਾਰ 'ਤੇ ਟਿਕਟਾਂ ਦਿੱਤੀਆਂ ਗਈਆਂ, ਭਾਈ ਭਤੀਜਾਵਾਦ ਨੂੰ ਦੂਰ ਰੱਖਿਆ ਗਿਆ, ਜਿਸ ਬੰਦੇ ਦਾ ਸਰਵੇ ਦੇ ਵਿੱਚ ਨਾਮ ਆਇਆ, ਜਿਹੜੇ ਬੰਦੇ ਜਿੱਤਣ ਵਾਲੇ ਹੈਗੇ ਸੀ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ। ਇਹ ਕੰਮ ਦੇ ਆਧਾਰ 'ਤੇ ਪਾਰਟੀ ਟਿਕਟਾਂ ਦਿੰਦੀ ਹੈ, ਜਿਹੜੇ ਆਰੋਪ ਉਹ ਲਗਾ ਰਹੇ ਨੇ ਉਹ ਸਾਰੇ ਝੂਠੇ ਅਤੇ ਬੇਬੁਨਿਆਦ। 2022 ਦੇ ਇਲੈਕਸ਼ਨਾਂ ਵਿੱਚ ਇੱਕ ਪਾਸੇ ਵਾਅਦੇ ਕੀਤੇ ਜਾਂਦੇ, ਇੱਕ ਪਾਸੇ ਗਰੰਟੀਆਂ ਦਿੱਤੀਆਂ ਜਾਂਦੀਆਂ, ਇਹਦਾ ਕੀ ਹਿਸਾਬ ਮਤਲਬ ਹੈ ਜੀ? ਦੇਖੋ ਇਹਨਾਂ ਨੂੰ 75 ਸਾਲਾਂ ਦੇ ਵਿੱਚ ਅਕਾਲੀ ਬੀਜੇਪੀ ਔਰ ਕਾਂਗਰਸ ਨੇ ਵਾਅਦੇ 'ਤੇ ਵਾਅਦੇ ਕੀਤੇ ਕਿ ਅਸੀਂ ਸਰਕਾਰ ਆਉਣ 'ਤੇ 2500 ਰੁਪਏ ਪੈਨਸ਼ਨ ਦਿਆਂਗੇ, ਸਾਰਾ ਕਰਜ਼ਾ ਮਾਫ਼ ਕਰਾਂਗੇ, ਔਰ ਘਰ ਘਰ ਦੇ ਵਿੱਚ ਸਮਾਰਟਫੋਨ ਦਿਆਂਗੇ, ਘਰ ਘਰ ਦੇ ਵਿੱਚ ਸਰਕਾਰੀ ਨੌਕਰੀਆਂ ਦਿਆਂਗੇ। ਪਰ ਜਦੋਂ ਸਰਕਾਰਾਂ ਇਹਨਾਂ ਦੀਆਂ ਆਉਂਦੀਆਂ, ਚਾਹੇ ਉਹ ਕਾਂਗਰਸ ਹੋਵੇ ਚਾਹੇ ਅਕਾਲੀ ਬੀਜੇਪੀ ਦੀ ਸਰਕਾਰ ਹੋਵੇ, ਖਜ਼ਾਨਾ ਇਹਨਾਂ ਦਾ ਖਾਲੀ ਰਹਿੰਦਾ। 75 ਸਾਲ ਤੋਂ ਇਹ ਆਪਦਾ ਖਜ਼ਾਨਾ ਨਹੀਂ ਭਰ ਸਕੇ। ਹੁਣ ਜੋ ਕੇਜਰੀਵਾਲ ਸਾਹਿਬ ਨੇ ਗਰੰਟੀਆਂ ਦਿੱਤੀਆਂ ਕਿ 600 ਯੂਨਿਟ ਮੁਫ਼ਤ ਬਿਜਲੀ ਦਿੱਤੀ ਜਾਏਗੀ, ਪੰਜਾਬ ਦੇ ਲੋਕਾਂ ਨੂੰ ਸਿਹਤ ਸੁਵਿਧਾਵਾਂ ਦਿੱਤੀਆਂ ਜਾਣਗੀਆਂ, ਮੁਫ਼ਤ ਇਲਾਜ ਦਿੱਤਾ ਜਾਏਗਾ, 1000 ਰੁਪਇਆ ਮਹਿਲਾਵਾਂ ਨੂੰ ਸਨਮਾਨ ਭੱਤਾ ਦਿੱਤਾ ਜਾਏਗਾ, ਤਾਂ ਉਹ ਚੀਜ਼ਾਂ ਨੂੰ ਇਹ ਵਧਾ ਚੜ੍ਹਾ ਕੇ ਦੱਸ ਰਹੇ ਆ। ਸਰਕਾਰਾਂ ਜਦੋਂ ਇਹਨਾਂ ਦੀਆਂ 75 ਸਾਲ ਇੱਥੇ ਰਹੀਆਂ ਵਾਰੋ ਵਾਰ ਸਿਆਸੀ ਪਾਰਟੀ ਦੀਆਂ, ਉਦੋਂ ਇਹ ਖਜ਼ਾਨਾ ਤਾਂ ਭਰ ਨਹੀਂ ਸਕੇ। ਹੁਣ ਜਿਹੜੀ ਇਸ ਟਾਈਮ ਕਾਂਗਰਸ ਦੀ ਸਰਕਾਰ ਰਹੀ ਹੈ, ਆਪਣਾ ਚਾਹੇ ਕੈਪਟਨ ਸਰਕਾਰ ਹੋਵੇ ਚਾਹੇ ਚੰਨੀ ਸਰਕਾਰ ਹੋਵੇ, ਖਜ਼ਾਨਾ ਇਹਨਾਂ ਦਾ ਵੀ ਖਾਲੀ ਰਿਹਾ, ਸਿਰਫ ਐਲਾਨ ਹੀ ਤੇ ਐਲਾਨ ਕੀਤੇ ਜਾ ਰਹੇ। ਹੁਣ ਉਹਨਾਂ ਨੂੰ ਐਲਾਨਾਂ ਨੂੰ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾ ਰਿਹਾ। ਜਦੋਂ ਤੁਸੀਂ ਪਿਛਲੇ ਐਲਾਨਾਂ ਦਾ ਸਾਨੂੰ ਕੁਛ ਦੇ ਨਹੀਂ ਸਕੇ, ਤਾਂ ਤੁਹਾਡੇ 'ਤੇ ਪੰਜਾਬ ਦੀ ਜਨਤਾ ਹੋਣ ਵਾਲੇ ਐਲਾਨਾਂ 'ਤੇ ਯਕੀਨ ਨਹੀਂ ਕਰੇਗੀ। ਇੱਕ ਜਿਹੜੀਆਂ ਆਪਣੀ ਵਿਰੋਧੀ ਪਾਰਟੀਆਂ ਹੈਗੀਆਂ ਉਹ ਤੁਹਾਡੇ 'ਤੇ ਐਲੀਗੇਸ਼ਨ ਲਾ ਰਹੇ ਆ, ਜੋ ਤੁਸੀਂ ਗਰੰਟੀਆਂ ਜਿਹੜੀਆਂ ਹੈਗੀਆਂ ਪੰਜਾਬ ਵਾਸੀਆਂ ਨੂੰ ਦੇ ਰਹੇ ਹੋ, ਪਹਿਲਾਂ ਉਹਨੂੰ ਦਿੱਲੀ 'ਚ ਇੰਪਲੀਮੈਂਟ ਕਰੋ। ਦਿੱਲੀ ਦੇ ਵਿੱਚ ਉਹ ਸਾਰੀਆਂ ਇੰਪਲੀਮੈਂਟ ਕੀਤੀਆਂ ਹੋਈਆਂ, ਦਿੱਲੀ ਦੇ ਵਿੱਚ ਉੱਥੇ ਸਮਾਰਟ ਸਕੂਲ ਬਣੇ ਆ ਔਰ ਚੰਗੇ ਸਕੂਲ ਬਣੇ ਆ, ਉਹਨਾਂ ਦਾ ਪੜ੍ਹਾਈ ਦਾ ਪੱਧਰ ਬਹੁਤ ਵਧੀਆ, ਸਾਰੇ ਸਕੂਲਾਂ ਦੇ ਵਿੱਚ ICIC ਬੋਰਡ ਲਾਗੂ ਕਰਤਾ, ਹਸਪਤਾਲ ਬਹੁਤ ਵਧੀਆ ਬਣੇ ਆ, ਜਿੱਥੇ ਕਰੋਸੀਅਨ ਦੀ ਗੋਲੀ ਤੋਂ ਲੈ ਕੇ 50-60 ਲੱਖ ਤੱਕ ਦਾ ਇਲਾਜ ਮੁਫ਼ਤ ਹੈ, 2500 ਰੁਪਏ ਉੱਥੇ ਪੈਨਸ਼ਨ ਦਿੱਤੀ ਜਾ ਰਹੀ ਹੈ, ਮਹਿਲਾਵਾਂ ਦਾ ਬੱਸਾਂ ਦੇ ਵਿੱਚ ਸਫ਼ਰ ਬਿਲਕੁਲ ਮੁਫ਼ਤ ਹੈ, ਔਰ ਜਿਹੜਾ ਬਿਜਲੀ ਦੇ ਬਿੱਲ ਹੈ ਉਹ ਬਿੱਲ ਬਿਲਕੁਲ ਨਹੀਂ ਆ ਰਹੇ, 72% ਲੋਕਾਂ ਦੇ ਬਿਜਲੀ ਦੇ ਬਿੱਲ ਮਾਫ਼ ਹੈ। ਔਰ ਕੇਜਰੀਵਾਲ ਸਾਹਿਬ ਚੰਡੀਗੜ੍ਹ ਆਏ, 1 ਲੱਖ ਦਿੱਲੀ ਦੇ ਲੋਕਾਂ ਦੇ ਬਿੱਲ ਲੈ ਕੇ ਆਏ, ਔਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਆਪਦੇ ਬਿੱਲ ਦਿਖਾਉਣ, ਜਿਹੜੇ 0 ਆਉਂਦੇ ਆ, ਤਾਂ ਉਹ ਅੱਜ ਤੱਕ ਕੋਈ ਵੀ ਇਹਨਾਂ ਦਾ ਮੰਤਰੀ ਜਾਂ MLA ਉਹ ਬਿੱਲ ਪੇਸ਼ ਨਹੀਂ ਕਰ ਸਕਿਆ। ਗੱਲ ਕਰੀਏ ਬੀਤੇ ਦਿਨ ਜਿਹੜਾ ਨਵਜੋਤ ਸਿੰਘ ਸਿੱਧੂ ਆ ਕਾਂਗਰਸ ਪਾਰਟੀ ਦਾ ਜਿਹੜਾ ਸੂਬਾ ਪ੍ਰਧਾਨ, ਉਹਨਾਂ ਵੱਲੋਂ ਇੱਕ ਕਥਿਤ ਵਿਵਾਦਿਤ ਜਿਹੜਾ ਬਿਆਨ ਦਿੱਤਾ ਗਿਆ ਸੀ, ਕਿਵੇਂ ਦੇਖਦੇ ਹੋ? ਦੇਖੋ ਸਿੱਧੂ ਸਾਹਿਬ ਇੱਕ ਰਾਜਨੀਤੀ ਦੀ ਇੱਕ ਪਰਿਭਾਸ਼ਾ ਹੁੰਦੀ ਹੈ, ਇੱਕ ਲੈਂਗੁਏਜ ਹੁੰਦੀ ਹੈ, ਉਹ ਤਹਿਜ਼ੀਬ ਔਰ ਤਮੀਜ਼ ਨੂੰ ਪਾਰ ਕਰ ਚੁੱਕੇ ਆ। ਸਿੱਧੂ ਸਾਹਿਬ ਕਹਿ ਰਹੇ ਆ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਉਹ ਕਾਂਗਰਸ ਦੀ ਝੂਠ ਹੈ। ਚਲੋ ਮੈਂ ਇੱਕ ਗੱਲ ਕਹਿੰਦਾ, ਫਿਰ ਤੁਸੀਂ ਕੀ ਹੋ? ਤੁਸੀਂ ਨਵਜੋਤ ਸਿੰਘ ਸਿੱਧੂ ਖੁਦ BJP ਦੀ ਝੂਠ ਹੈ। ਅਗਰ ਤੁਸੀਂ ਇੱਕ ਉਂਗਲ ਦੂਸਰੇ ਉੱਤੇ ਚੱਕਦੇ ਹੋ ਤਾਂ 3 ਉਂਗਲਾਂ ਤੁਹਾਡੇ 'ਤੇ ਵੀ ਉੱਠਦੀ ਹੈ। ਤੋ ਮੈਂ ਸਿੱਧੂ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੂੰਗਾ, ਦੂਸਰਿਆਂ 'ਤੇ ਐਲੀਗੇਸ਼ਨ ਲਾਉਣ ਤੋਂ ਪਹਿਲਾਂ ਆਪਦੇ ਗਿਰੇਬਾਨ 'ਚ ਵੀ ਚੱਕਿਆ ਕਰੋ। ਤੁਸੀਂ ਬੱਲੂਆਣੇ ਵਿੱਚ ਕੰਪੇਨ ਕਰ ਰਹੇ ਹੋ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਪਰੇਸ਼ਾਨੀਆਂ ਜਿਹੜੀਆਂ ਉੱਥੋਂ ਦੇ ਵਾਸੀ ਤੁਹਾਨੂੰ ਦੱਸ ਰਹੇ? ਦੇਖੋ ਬੱਲੂਆਣੇ ਹਲਕੇ ਦੇ ਵਿੱਚ ਮੁਸ਼ਕਲਾਂ ਹੀ ਮੁਸ਼ਕਲਾਂ ਨੇ, ਇੱਥੇ ਕੁਛ ਵੀ ਹੱਲ ਨਹੀਂ ਹੋਇਆ, ਪੀਣ ਵਾਲਾ ਪਾਣੀ ਇੱਥੇ ਨਹੀਂ ਹੈ, ਆ ਰਾਜਸਥਾਨ ਤੋਂ ਪੀਣ ਵਾਲੇ ਪਾਣੀ ਦੇ ਅਸੀਂ ਟੈਂਕਰ ਲੈ ਕੇ ਆਉਂਦੇ ਹਾਂ, ਜਿਹੜੇ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ ਤਾਂ ਸਾਨੂੰ ਕੰਧਾਂ 'ਤੇ ਲਿਖੀਆਂ ਹੋਈਆਂ ਗੱਲਾਂ ਮਿਲਦੀਆਂ ਨੇ ਕਿ ਪੀਣ ਵਾਲਾ ਪਾਣੀ ਦੇ ਟੈਂਕਰ ਮੰਗਾਉਣ ਵਾਸਤੇ ਸੰਪਰਕ ਕਰੋ, ਲੋਕ ਸੇਮ ਦਾ ਪਾਣੀ ਪੀ ਰਹੇ ਨੇ, ਖਾਲਿਆਂ ਦਾ ਪਾਣੀ ਪੀ ਰਹੇ ਨੇ, ਪੀਣ ਵਾਲਾ ਪਾਣੀ ਜਦੋਂ ਤੱਕ ਇਹ ਮੁਹੱਈਆ ਨਹੀਂ ਕਰਾ ਸਕੇ। ਔਰ ਦੂਸਰਾ ਇੱਥੇ ਸਿਹਤ ਸੁਵਿਧਾਵਾਂ ਦਾ ਬੁਰਾ ਹਾਲ ਹੈ, ਬੱਲੂਆਣਾ ਦੇ ਸਾਰੇ ਪਿੰਡਾਂ ਦੇ ਵਿੱਚ ਹਸਪਤਾਲ ਹੈ ਨਹੀਂ ਗੇ, ਜੇ ਹਸਪਤਾਲ ਡਿਸਪੈਂਸਰੀ ਹੈ ਤਾਂ ਉੱਥੇ ਡਾਕਟਰ ਹੈ ਨਹੀਂ ਗੇ। ਅਸੀਤੋ ਹੋਸਪਿਟਲ, ਇਹ ਹੋਸਪਿਟਲ ਅਬੋਹਰ ਨਾਲੋਂ ਵੱਡਾ ਹੈ, ਪਰ ਇਹਨੂੰ ਰਾਜਨੀਤਿਕ ਸਾਜ਼ਿਸ਼ ਦੇ ਤਹਿਤ ਛੋਟਾ ਕਰ ਦਿੱਤਾ ਗਿਆ, ਇੱਥੇ ਸਿਰਫ ਰੈਫਰ ਹੀ ਕੀਤੇ ਜਾ ਰਹੇ ਹੈ, ਕੋਈ ਇਲਾਜ ਨਹੀਂ ਹੁੰਦਾ ਇਹਨਾਂ ਹਸਪਤਾਲਾਂ ਦੇ ਵਿੱਚ। ਸੋ ਮੁੱਦੇ ਹੀ ਮੁੱਦੇ ਹੈ, ਇੱਥੇ ਜਿਹੜੇ ਪਿੰਡ ਮਰਜ਼ੀ ਚਲੇ ਜਾਓ, ਸਕੂਲ ਹੈ ਨਹੀਂ ਗੇ, ਸਕੂਲ ਅਪਗ੍ਰੇਡ ਨਹੀਂ ਹੈ, ਪੜ੍ਹਾਈ ਦੇ ਮੁੱਦੇ ਨੇ, ਸਿਹਤ ਸੁਵਿਧਾਵਾਂ ਦੇ ਮੁੱਦੇ ਹੈ, ਪੀਣ ਵਾਲੇ ਪਾਣੀ ਦੇ ਮੁੱਦੇ ਹੈ। ਸੋ ਜੋ ਦੇਖੋ ਮੈਂ ਇੱਕ ਗੱਲ ਕਹਿੰਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ 'ਤੇ ਇਸ ਬੱਲੂਆਣੇ ਹਲਕੇ ਨੂੰ ਅਸੀਂ ਰਾਜਨੀਤਿਕ ਸਰਪ੍ਰਸਤੀ ਦੀ ਗੁਲਾਮੀ ਤੋਂ ਆਜ਼ਾਦ ਕਰਨਾ,
और ये असी अबोहर की गुलामी तो इनू आजाद करवा के रहांगे बल्लूवाने हल्के नू, बल्लूवाने हल्के दा ताई विकास हो सकता है। अज जिहड़ा पार्टी सुप्रीमो आ अरविंद केजरीवाल वालों जिहड़ा तुहाडा पंजाब दा जिहड़ा सीएम चेहरा अनाउंस कर दिता, किवें देखदे हो? वो बहुत खुशी की गल है और मैनू इस गल की बड़ी बड़ा माण है कि अरविंद केजरीवाल जी ने पंजाब के लोगों की दिल की गल नू जान के पंजाबियों का माण रखिया और मान साहब भी बखूबी जिहड़े पंजाब के मुद्दे है वह लोग सभा दे विच चकदे रहे हैं और इवें जो मुख्यमंत्री की सहुं चकनगे और मैं भी उन्होंने गल की है कि जिहड़े बल्लूवाने हल्के दे साडे इशू है मुद्दे है वह भी पहल के आधार पर चकनगे। इत्थे असीं सब तो पहले एस डी एम की पोस्ट लैके आवांगे। मुसाफर साहब कल नूं तुहाडी सरकार पंजाब विच बन जाती है, तुहाडा पहला काम की होगा बल्लूवाने दा? बल्लूवाने का पहला काम होएगा कि पीएन तो लैके एस डी एम तक के सारे असी प्रशासनिक अधिकारी बल्लूवाने के वक्रे लैके आवेंगे, असी उन्हें अबोर के थले ज़्यादा देर गुलामी नहीं सहन करनी। लास्ट विच साडे चैनल के माध्यम राही इत्थों दे जिहड़े निवासी हैगे आ बल्लूवाना दे वोटर आ उन्होंने की अपील करना? मैं उन्होंने सारयां नूं अपील कर रहा, अपील करनी चाहना है कि 75 साल तो आपां वारों वार इन्हां कांग्रेस अकाली बीजेपी नूं वोटां पा रहे हैं, एक बार एक मौका आम आदमी पार्टी नूं दिओ। असी 75 साल तो अज भी उत्थे ही बैठे हैं जिथे पहला बैठे सी, साडे मुद्दे अज भी उही है जिहड़े पहला सी। सो ये सन साढ़े नाल अमनदीप सिंह जी मुसाफर जिन्होंने बड़े बेबाक ढंग तरीके जिहड़े अपने बल्लूवाने के विकास वास्ते सरकार आने पर बहुत ही वधिया उन्होंने आपके सुझाव दिते आ, ते असी साढ़े चैनल के माध्यम राही असी यही सारयां नूं अपील करांगे कि भारत एक लोकतांत्रिक देश आ, उहदे विच हरेक नूं अपना वोट देने का अधिकार आ, ते असी किसी भी पार्टी का समर्थन नहीं करते, जिसे जो भी किसी पार्टी चंगी लगती उसनों अपने वोट शेयर कर सकता। मैं सुखदीप सिंह कड़ियाणा कैमरामैन सुरेश संजू के नाल बल्लूवाना। फ्री लीफ आयुर्वैदिक ऑयल 125 बीमारियों का संपूर्ण इलाज, जिमें गठिया सरवाइकल माइग्रेन अते शरीर विच किसी भी किस्म की दर्द क्यों ना हुंदी होवे, इत्थों तक कि ब्लॉकेज दे नाल बनिया कई बीमारियों का इको एक इलाज है फ्री रिलीफ आयुर्वैदिक ऑयल, यानी कि 125 बीमारियों का संपूर्ण इलाज। फ्री रिलीफ विजिलैक्स वेट लूज, मोटापे तो परेशान होने की जरूरत नहीं, वजन घटाओ तो खुश हो जाओ। फ्री रिलीफ पावर मर्दाना कमजोरी नू खत्म करता है ते नरक भरी जिंदगी विच लियांदा है रौनक। फ्री रिलीफ पावर, कब्ज़ तो परेशान होने की हुण जरूरत नहीं है, कब्ज़ तो छुटकारा पाउण लई आ गया कब्ज़ हर चूरन। कब्ज़ हर चूरन नू अपनाओ ते कब्ज़ तो छुटकारा पाओ। हुण तक लखां मरीज लै चुके ने फायदा। वधेरे जानकारी लई तुसी संपर्क कर सकते हो 9478484087। नंबर एक बार फिर तुसी नोट कर सकते हो 9478484087।